ਵੈਲਕਮ ਟੂ ਆਰ ਨਿਊ ਵੀਡੀਓ। ਸਾਡੇ ਨਾਲ ਬੈਠੇ ਨੇ ਇਕਬਾਲ ਸਿੰਘ ਜੀ ਤੇ ਇਹਨਾਂ ਨੂੰ ਆਏ ਸੀ ਸਾਡੇ ਕੋਲ ਇਸ ਵੇਲੇ ਆਲਮੋਸਟ 5th ਵਿਜ਼ਿਟ ਹੈ, 4th ਜਾਂ 5th ਵਿਜ਼ਿਟ ਹੈਗੀ ਹੈ ਤੇ ਇਹਨਾਂ ਸੀਵੀਅਰ ਬੈਕ ਦੇ ਵਿੱਚ ਆਏ ਸੀ, ਜਿਹਦੇ ਵਿੱਚ ਇਹਨਾਂ ਨੇ ਐਕਸਰੇ ਦੇ ਵਿੱਚ ਸਾਨੂੰ ਲੈ ਕੇ ਆਏ ਸੀ ਕਿ ਹਿਪ ਦੀ ਮੀਨਸ ਦੈਟ ਇਜ਼ ਅ ਪੈਲਵਿਕ ਦੀ ਅਲਾਈਨਮੈਂਟ ਖਰਾਬ ਹੋ ਗਈ ਸੀ। ਇੱਕ ਸਾਈਡ ਤੇ ਹਿਪ ਹਾਈਕ ਹੋ ਗਿਆ ਸੀ, ਜਿਸ ਨਾਲ ਇੱਕ ਲੈਗ ਅਪ ਐਂਡ ਡਾਊਨ ਇੰਚ ਟੇਪ ਨਾਲ ਵੇਖਿਆ ਸੀ ਤੇ ਇੱਕ ਲੈਗ ਅਪ ਹੋਈ ਸੀ, LLD ਆਈ ਹੋਈ ਸੀ, ਜਿਹਨੂੰ ਅਸੀਂ ਮੈਡੀਕਲ ਟਰਮ ਦੇ ਵਿੱਚ ਕਹਿੰਦੇ ਆ। ਤੇ ਫਰੋਮ ਦਾ ਵੈਰੀ ਫਸਟ ਵਿਜ਼ਿਟ ਇਕਬਾਲ ਜੀ ਨੂੰ ਖੁਦ ਪੁੱਛਦੇ ਹਾਂ ਕਿ ਉਹਨਾਂ ਦਾ ਫਸਟ ਐਕਸਪੀਰੀਅੰਸ ਕੀ ਸੀ ਤੇ ਅੱਜ ਤੱਕ ਹੁਣ ਉਹ ਕਿੱਦਾਂ ਦੇ ਹੈ। ਸਰ ਮੇਰੇ ਲਈ ਇੱਦਾਂ ਹੈ ਕਿ ਇੱਕ ਇਹ ਚਮਤਕਾਰ ਹੀ ਹੈਗਾ। ਉਹ ਇਸ ਤਰ੍ਹਾਂ ਕਿ ਜਦੋਂ ਮੈਂ ਅੰਮ੍ਰਿਤਸਰ ਦੇ ਵਿੱਚ 4 ਤੋਂ 5 ਡਾਕਟਰਾਂ ਨੂੰ ਦਿਖਾਇਆ, ਜਿਨ੍ਹਾਂ ਨੇ ਮੈਨੂੰ ਕਿਹਾ, ਕਿਸੇ ਨੇ ਕਿ ਇਹ 2 ਮਹੀਨੇ ਲੱਗਣਗੇ ਠੀਕ ਹੋਣ ਲੱਗਿਆ, ਕਿਸੇ ਨੇ ਕਿਹਾ ਕਿ 8 ਮਹੀਨੇ ਦੀ ਫਿਜ਼ੀਓਥੈਰੇਪੀ ਹੋਏਗੀ, ਤੁਸੀਂ 1.5 ਮਹੀਨਾ ਜੌਬ ਤੇ ਹੀ ਨਹੀਂ ਜਾਣਾ, ਠੀਕ ਹੈ। ਕਿਸੇ ਨੇ ਮੈਨੂੰ ਕਿਹਾ ਕਿ ਸਪਾਈਨ ਦੀ ਪ੍ਰੋਬਲਮ ਹੈ। ਪਰ ਜਦੋਂ ਮੈਂ ਇੱਥੇ ਆਇਆ, ਮੈਂ ਕਾਫੀ ਦਿਨਾਂ ਬਾਅਦ 15-20 ਦਿਨਾਂ ਬਾਅਦ ਪੱਕ ਧੱਕੇ ਖਾ ਕੇ ਇੱਥੇ ਆਇਆ ਤੁਹਾਡੇ ਕੋਲ, ਤੇ ਮੈਨੂੰ ਫਸਟ ਡੇ ਤੇ ਮੈਨੂੰ ਆਖਿਆ ਕਿ ਤੁਹਾਡੀ ਅਲਾਈਨਮੈਂਟ ਖਰਾਬ ਹੈ, ਠੀਕ ਹੈ। ਜਿਹਦੇ ਨਾਲ ਤੁਸੀਂ ਮੇਰੀ ਅਲਾਈਨਮੈਂਟ ਤੇ ਸ਼ੋਲਡਰ, ਮੇਰਾ ਨੈਕ ਵਗੈਰਾ ਜੋ ਸਹੀ ਕੀਤੀ, ਉਸ ਤੋਂ ਬਿਨਾਂ ਸਪਾਈਨ, ਠੀਕ ਹੈ, ਸਪਾਈਨ ਤੋਂ ਇਲਾਵਾ ਜੋ ਵੀ ਤੁਸੀਂ ਇਹਦੇ ਕੀਤਾ ਸਹੀ। ਤੇ ਤੇ ਉਸ ਤੋਂ ਬਾਅਦ ਜੋ ਮੈਨੂੰ ਇੰਪਰੂਵ ਲੱਗਾ, ਮੇਰੇ ਵੀ ਫਸਟ ਆਫ ਆਲ ਜਦ ਮੈਂ ਆਇਆ ਤੇ ਮੈਨੂੰ 50% ਫਰਕ ਨਜ਼ਰ ਆ ਗਿਆ ਸੀ। ਇਹਦੇ ਵਿੱਚ ਮੇਰਾ 50% ਫਰਕ ਮੈਨੂੰ ਪਹਿਲੇ ਦਿਨ ਨਜ਼ਰ ਆ ਗਿਆ, ਫਿਰ ਸੈਕਿੰਡ ਤੋਂ 60 ਹੋਇਆ, ਫਿਰ ਥਰਡ ਵਾਲੇ ਦਿਨ 70 ਹੋਇਆ। ਅੱਜ 5 ਦਿਨ ਹੋ ਗਏ ਮੈਨੂੰ ਇੱਥੇ ਆਉਂਦਿਆਂ ਨੂੰ ਤੇ ਮੈਨੂੰ 100% ਫਰਕ ਨਜ਼ਰ ਆ ਰਿਹਾ। ਤਾਂ ਤੁਸੀਂ ਹੁਣ ਤੇ ਮੈਂ ਆਪਣਾ ਜੌਬ ਤੇ ਵੀ ਜਾ ਰਿਹਾ। ਦਿਸ ਇਜ਼ ਇਟ। ਜੌਬ ਤੇ ਵੀ ਜਾ ਰਿਹਾ। ਕੱਲ ਮੇਰਾ ਪੂਰਾ ਦਿਨ ਮੈਂ ਜੌਬ ਤੇ ਰਿਹਾ, ਮੈਨੂੰ ਕੋਈ ਮਤਲਬ ਇੰਨੀ ਜ਼ਿਆਦਾ ਦਰਦ ਨਹੀਂ ਹੋਈ ਜੋ ਨਾਰਮਲੀ ਹੋਈ, ਕਿਉਂਕਿ ਮੈਂ ਕਾਫੀ ਦਿਨਾਂ ਬਾਅਦ ਮੈਂ ਕਾਫੀ ਦਿਨਾਂ ਬਾਅਦ ਜੌਬ ਤੇ ਗਿਆ। ਅੱਜ ਮੇਰਾ ਸੈਕਿੰਡ ਡੇ ਹੈ ਤੇ ਮੈਂ ਹੈਪੀ ਹਾਂ ਕਿ ਤੁਸੀਂ ਮੈਨੂੰ ਠੀਕ ਕੀਤਾ। ਅਰੇ ਨਹੀਂ, ਸਾਡੇ ਲਈ ਹੁੰਦਾ ਹੈ ਕਿ ਅਸੀਂ ਪੀਪਲ ਨੂੰ ਸਰਵ ਕਰ ਰਹੇ ਹਾਂ ਤੇ ਸਭ ਤੋਂ ਇੰਪੋਰਟੈਂਟ ਚੀਜ਼ ਡਾਕਟਰਸ ਲਈ ਇਹੀ ਪ੍ਰਾਊਡਲੀ ਹੁੰਦੀ ਹੈ ਕਿ ਜਦੋਂ ਪੇਸ਼ੈਂਟ ਸਮਾਈਲ ਕਰਕੇ ਸਾਡੇ ਕੋਲ ਆਉਂਦਾ ਤੇ ਸਮਾਈਲ ਕਰਕੇ ਜਾਂਦਾ ਹੈ, ਠੀਕ ਹੈ ਨਾ। ਤੇ ਅਸੋ ਸੈਕੰਡ ਥਿੰਗ ਮੈਂ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ, ਜੋ ਐਕਸਰੇ ਤੁਸੀਂ ਪਹਿਲੇ ਦਿਨ ਲੈ ਕੇ ਆਏ ਸੀ, ਅਸੀਂ ਫਰਮ ਦਾ ਵੈਰੀ ਨੈਕਸਟ ਡੇ ਅਸੀਂ ਫਸਟ ਡੇ ਇਹ ਗੱਲ ਕਹਿਤੀ ਸੀ ਕਿ ਜਦੋਂ ਤੁਸੀਂ ਮੇਰੀ ਅਲਾਈਨਮੈਂਟ ਠੀਕ ਕੀਤੀ, ਜਿਸ ਤਰ੍ਹਾਂ ਕਿ ਮੈਨੂੰ ਲਿਟਾ ਕੇ ਮੇਰੀ ਬੈਕ ਪੁਸ਼ ਕੀਤੀ, ਫਸਟ ਡੇ ਲੈਗ ਪੁੱਲ ਕੀਤੀ, ਜਾਂ ਜੋ ਮੇਰਾ ਸ਼ੋਲਡਰ ਜੋ ਵੀ ਤੁਸੀਂ ਖਿੱਚ ਕੇ ਮੈਨੂੰ ਸਹੀ ਕੀਤਾ, ਉਸੇ ਦਿਨ ਹੀ ਤੁਸੀਂ ਮੈਨੂੰ ਨਿਕਲ ਕੇ ਆਏ ਸੀ ਕਿ ਤੁਸੀਂ ਜੋ ਨੈਕਸਟ ਡੇ ਆਓਗੇ ਤੇ ਐਕਸਰੇ ਲੈ ਕੇ ਆ। ਤੇ ਜਿਸ ਦਿਨ ਮੈਂ ਨੈਕਸਟ ਡੇ ਐਕਸਰੇ ਲੈ ਕੇ ਆਇਆ ਤੇ ਮੈਨੂੰ ਉਹਦੇ ਵਿੱਚ ਤੁਸੀਂ ਫਰਕ ਨਜ਼ਰ ਆ ਗਿਆ ਸੀ, ਕਿਉਂਕਿ ਮੇਰੀ ਅਲਾਈਨਮੈਂਟ ਜਿਹੜੀ ਪ੍ਰੋਪਰ ਠੀਕ ਹੋ ਗਈ ਸੀ ਔਰ ਮੇਰੀ ਪੇਨ ਵੀ ਉਸੇ ਦਿਨ ਹੀ ਚਲੀ ਗਈ ਸੀ। ਉਸ ਤੋਂ ਬਾਅਦ ਮੈਨੂੰ ਪੇਨ ਬਿਲਕੁਲ ਨਹੀਂ। ਦੈਟਸ ਅ ਬਿਗੇਸਟ ਅਚੀਵਮੈਂਟ। ਸਭ ਤੋਂ ਜ਼ਿਆਦਾ ਅਗੇਨ ਮੈਂ ਹੀ ਕਹਾਂਗਾ, ਵੀਡੀਓ ਬਣਾਉਣ ਦਾ ਮਜ਼ਾ ਉਦੋਂ ਹੀ ਆਉਂਦਾ ਹੈ ਤੇ ਤਾਂ ਕਿ ਲੋਕਾਂ ਨੂੰ ਇਹ ਚੀਜ਼ ਪਹੁੰਚੇ ਕਿ ਰਾਈਟ ਡਾਇਗਨੋਸਿਸ ਜਦੋਂ ਹੁਣ ਲੱਗ ਪੈਂਦਾ ਨਾ, ਆਟੋਮੈਟਿਕਲੀ ਪੇਸ਼ੈਂਟ ਨੂੰ ਉਸੇ ਦਿਨ ਫਰਕ ਲੱਗਣ ਲੱਗ ਪੈਂਦਾ ਹੈ। ਦ ਮੋਸਟ ਇੰਪੋਰਟੈਂਟ ਥਿੰਗ ਇਜ਼ ਰਾਈਟ ਡਾਇਗਨੋਸਿਸ। ਉਹ ਭਾਵੇਂ ਮੈਂ ਹੋਵਾਂ ਐਜ਼ ਅ ਡਾਕਟਰ, ਭਾਵੇਂ ਕੋਈ ਵੀ ਡਾਕਟਰ ਹੋਵੇ, ਸਾਰੇ ਦੀ ਰਿਸਪੌਂਸਿਬਿਲਿਟੀ ਬਣਦੀ ਹੈ। ਸਭ ਤੋਂ ਇੰਪੋਰਟੈਂਟ ਚੀਜ਼ ਅੱਜ ਮੇਰੇ ਪੇਸ਼ੈਂਟ ਨੂੰ ਇੰਨਾ ਪਤਾ ਕਿ ਪੋਸਚਰ ਐਜੂਕੇਸ਼ਨ ਕੀ ਹੁੰਦੀ ਹੈ, ਕਿਵੇਂ ਖੜੇ ਹੋਣਾ, ਕਿਵੇਂ ਬਹਿਣਾ ਹੈ, ਬਸ ਇਹ ਚੀਜ਼ਾਂ ਫੋਲੋ ਕਰਦੇ ਰਹਿਣ। ਬਾਕੀ ਕੁਝ ਵੀ ਗੱਲ ਨਹੀਂ ਹੈਗੀ, ਬਾਕੀ ਹਮੇਸ਼ਾ ਠੀਕ रहेंगे। ਆਪਣੀ ਡਾਈਟ ਚੰਗੀ ਰੱਖਣ ਤੇ ਫਿਰ ਆਪਾਂ ਹੱਸਦੇ ਖੇਡਦੇ ਮਿਲਦੇ ਰਹਾਂਗੇ। ਮੈਨੂੰ ਕਾਫੀ ਮਤਲਬ ਡਾਕਟਰਾਂ ਨੇ ਮੁਸ਼ਕਿਲ ਜੀ ਬਾਤ ਹੈ ਕਿ ਮੈਂ ਠੀਕ ਨਹੀਂ ਹੋ ਸਕਦਾ, ਮੈਨੂੰ ਇੱਥੋਂ ਤੱਕ ਕਹਿੰਦਾ ਜਿਮ ਨਹੀਂ ਲਗਾ ਸਕਦਾ। ਤੇ ਕਿਸੇ ਨੇ ਵੀ ਕਿਹਾ ਕਿ ਮੈਨੂੰ ਘਰ ਦੇ ਮੇਰੇ ਲੜਨ ਆਪੇ ਕਿ ਤੂੰ ਜਿਮ ਤੇ ਮਤਲਬ ਕੋਈ ਖਿੱਚ ਪਾ ਲਈ ਹੈ ਜਾਂ ਤੂੰ ਕੋਈ ਆਪਣਾ ਪੁੱਲ ਜ਼ਿਆਦਾ ਕਰ ਲਈ ਹੈ। ਮੈਂ ਕਿਹਾ ਨਹੀਂ, ਮੈਂ ਤਾਂ ਇਦਾਂ ਕੁਝ ਕੀਤਾ ਨਹੀਂ, ਮੈਂ ਤਾਂ weight ਘਟਾਉਣਾ ਸੀ ਤੇ ਮੈਂ ਲਾਈਟ weight ਹੀ ਲਗਾ ਰਿਹਾ ਸੀਗਾ। ਤੇ ਮੈਨੂੰ ਤਾਂ ਬੜਾ ਡਾਕਟਰਾਂ ਨੇ ਗੁੰਝੇ ਚ ਪਾਤਾ ਤੇ ਚਲੋ ਤੁਹਾਡੇ ਕੋਲ ਆ ਗਿਆ ਮੈਂ, 3-4 ਦਿਨ ਦੇ ਵਿੱਚ ਮੈਂ ਪ੍ਰੋਪਰ ਠੀਕ ਹੋ ਗਿਆ। ਹੋਰ 5 ਦਿਨ ਆਵਾਂਗੇ ਤੇ ਆਪਾਂ ਪੂਰਾ ਬਿਲਕੁਲ ਜਿਹੜਾ ਸ਼ਾਰਟ ਜਿਹੜਾ ਹੁੰਦਾ ਹੈ ਮਾੜਾ ਮੋਟੀ ਕੁਝ ਅਗੇਨ ਇਨਫਲੇਮੇਸ਼ਨ ਦਾ ਪੁਆਇੰਟ ਜਿਹੜਾ ਰਹਿੰਦਾ ਉਹ ਆਪਣੇ ਆਪ ਨਿਕਲ ਜਾਏਗਾ, ਠੀਕ ਹੋ ਜਾਏਗਾ, ਕੋਈ ਗੱਲ